ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ 5 ਜੂਨ ਦੀ ਤਾਰੀਖ ਹੈ ਤੇ ਸਨ 1984 ਇਹਨਾਂ ਦਿਨਾਂ ਦੇ ਆਲੇ ਦੁਆਲੇ ਇੱਕ ਆਪਰੇਸ਼ਨ ਕੀਤਾ ਗਿਆ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਹਿਣ ਤੇ ਭਾਰਤ ਦੀ ਫੌਜ ਨੇ ਹਰਿਮੰਦਰ ਸਾਹਿਬ ਅਕਾਲ ਤਖਤ 'ਤੇ ਹਮਲਾ ਕੀਤਾ, ਜਿਸ ਨੂੰ ਆਪਰੇਸ਼ਨ ਬਲੂ ਸਟਾਰ ਦੇ ਨਾਂ 'ਤੇ ਜਾਣਿਆ ਜਾਂਦਾ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਫੇਸਬੁੱਕ, ਵਟਸਐਪ ਜਾਂ ਹੋਰ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਸਾਈਟਸ ਹੈਗੇ ਨੇ, ਉਹਨਾਂ 'ਚ ਕਿੰਨੀ ਬਹਿਸਬਾਜ਼ੀ ਹੋ ਰਹੀ ਹੈ ਪੁਰਾਣੀਆਂ ਗੱਲਾਂ ਨੂੰ ਲੈ ਕੇ। ਬਹਿਸ ਦੇ ਵੀ ਉਹੀ ਹੈ ਜਿਨ੍ਹਾਂ ਨੂੰ ਕੁਛ ਜ਼ਿਆਦਾ ਪਤਾ ਨਹੀਂ, ਜਾਂ ਤਾਂ ਉਹ ਲੋਕਾਂ ਦੀ ਗੱਲਾਂ ਦੇ ਵਿੱਚ ਆ ਕੇ ਬੋਲਦੇ ਹੈ ਜਾਂ ਕੁਛ ਦੇਖ ਕੇ ਇੱਕਦਮ ਭੜਕ ਕੇ, ਕਿਉਂਕਿ ਅੱਜ ਦੇ ਟਾਈਮ 'ਚ ਲੋਕਾਂ ਨੂੰ ਮੀਡੀਆ ਰਾਹੀਂ ਬੇਵਕੂਫ ਬਣਾਉਣਾ ਕੋਈ ਔਖੀ ਗੱਲ ਨਹੀਂ ਹੈ ਅਤੇ ਲੋਕ ਬੇਵਕੂਫ ਬਣ ਵੀ ਰਹੇ ਹੈ। ਮੈਂ ਇਸ ਵੀਡੀਓ ਰਾਹੀਂ ਕੁਝ ਸਵਾਲ ਤੁਹਾਡੇ ਅੱਗੇ ਰੱਖਣਾ ਚਾਹੂੰਗਾ, ਕੁਝ ਆਪਣੇ ਵਿਊਜ਼ ਵੀ ਰੱਖੂੰਗਾ ਉਸ ਟਾਈਮ ਨੂੰ ਲੈ ਕੇ, 84-90 ਦੇ ਵਿੱਚ ਜੋ ਵੀ ਉਸ ਤੋਂ ਪਹਿਲਾਂ ਦੇ ਟਾਈਮ, ਜਿਸ ਟਾਈਮ ਪੰਜਾਬ ਵਿੱਚ ਹਾਲਾਤ ਨਾਜ਼ੁਕ ਹੋ ਗਏ ਸੀਗੇ ਬੜੇ, ਉਸ ਟਾਈਮ ਨੂੰ ਲੈ ਕੇ ਕੁਝ ਗੱਲਾਂ ਕਰਾਂਗਾ। ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਇੰਦਰਾ ਗਾਂਧੀ, ਖਾਲਿਸਤਾਨ ਮੂਵਮੈਂਟ ਜੋ ਹੈ, ਉਹਨਾਂ ਬਾਰੇ ਕੁਝ ਮੇਰੇ ਵਿਊਜ਼ ਹੈਗੇ ਨੇ। ਅਤੇ ਤੁਹਾਡੇ ਵਾਸਤੇ, ਤੁਹਾਡੀ ਜਾਣਕਾਰੀ ਵਾਸਤੇ ਮੈਂ ਇਹ ਦੱਸਣਾ ਚਾਹੂੰਗਾ ਕਿ ਮੈਂ ਇੰਡੀਅਨ ਹਾਂ, ਮੈਂ ਆਪਣੇ ਨੂੰ ਇੰਡੀਅਨ ਮੰਨਦਾ। ਮੈਂ ਖਾਲਿਸਤਾਨ ਜਾਂ ਇੱਕ ਅਲੱਗ ਦੇਸ਼ 'ਚ ਵਿਸ਼ਵਾਸ ਨਹੀਂ ਰੱਖਦਾ। ਉਹਦਾ ਵੀ ਤੁਹਾਨੂੰ ਮੈਂ ਰੀਜ਼ਨ ਆਪਣੇ ਅੱਗੇ ਆਉਣ ਵਾਲੇ ਸਵਾਲਾਂ 'ਚ ਦੱਸਾਂਗਾ। ਪਹਿਲੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿ ਪੁੱਛਣਾ ਚਾਹੂੰਗਾ ਕਿ ਕੀ ਸੰਤ ਜਰਨੈਲ ਸਿੰਘ ਜੀ ਵਾਕਈ ਇੱਕ ਅੱਤਵਾਦੀ ਸੀ, ਜਾਂ ਕੀ ਉਹਨਾਂ ਨੇ ਪੰਜਾਬ ਦਾ ਮਾਹੌਲ ਖ਼ਰਾਬ ਕੀਤਾ ਸੀ, ਜਾਂ ਉਹਨਾਂ ਨੂੰ ਅੱਤਵਾਦੀ ਬਣਾਇਆ ਗਿਆ ਸੀ। ਇਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਕੱਲ੍ਹ ਨੈੱਟ 'ਤੇ ਬਹੁਤ ਬਹਿਸਬਾਜ਼ੀ ਹੋ ਰਹੀ ਹੈ, ਅਤੇ ਮੈਂ ਆਪਣੇ ਨੌਲੇਜ ਦੇ ਹਿਸਾਬ ਨਾਲ ਤੁਹਾਨੂੰ ਇਸ ਟੌਪਿਕ 'ਤੇ ਆਪਣੇ ਕੁਝ ਵਿਊਜ਼ ਅਤੇ ਕੁਝ ਸਵਾਲ ਤੁਹਾਡੇ ਅੱਗੇ ਰੱਖਾਂਗਾ। ਅੱਤਵਾਦੀ ਉਹ ਸੀ ਕਿ ਨਹੀਂ, ਇਹ ਤਾਂ ਤੁਹਾਡੇ ਆਪਣੇ ਸੋਚ 'ਤੇ ਡਿਪੈਂਡ ਕਰਦਾ ਹੈ। ਮੇਰੇ ਸੋਚ ਦੇ ਹਿਸਾਬ ਨਾਲ ਜੋ ਮੈਂ ਰਿਸਰਚ ਕੀਤੀ ਹੈ, ਜਿੰਨਾ ਮੈਨੂੰ ਪਤਾ ਲੱਗਿਆ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਤੁਸੀਂ ਬਾਗੀ ਬੋਲ ਸਕਦੇ ਹੋ। ਆਪਣੇ ਹੱਕ ਲਈ ਲੜਨ ਲਈ ਬੰਦਾ ਜਿਹੜਾ ਹੁੰਦਾ ਖੜਦਾ, ਉਹ ਬਾਗੀ ਸੀ। ਅਤੇ ਉਹਨਾਂ ਨੇ ਆਪਣੇ ਹੱਕ, ਆਪਣੀ ਮੰਗਾਂ ਸਾਹਮਣੇ ਰੱਖੀ ਸਰਕਾਰ ਦੇ। ਪਹਿਲੀ ਗੱਲ ਤਾਂ ਮੈਂ ਇਹ ਕਰਨਾ ਚਾਹੂੰਗਾ ਸ਼ਸਤਰਾਂ ਦਾ। ਬਹੁਤ ਲੋਕ ਇਹ ਕਹਿੰਦੇ ਕਿ ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਨੇ ਬਹੁਤ ਬੰਦੂਕਾਂ ਰੱਖੀਆਂ, ਬਹੁਤ ਤਰ੍ਹਾਂ ਦੇ ਹਥਿਆਰ ਰੱਖੇ। ਇਹ ਬਹੁਤ ਗਲਤ ਹੈ। ਅਤੇ ਜੇ ਤੁਸੀਂ ਸਿੱਖ ਇਤਿਹਾਸ ਨੂੰ ਖੋਲ੍ਹੋ, 6ਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਤੋਂ ਲੈ ਕੇ 10ਵੇਂ ਪਾਤਸ਼ਾਹੀ ਤੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਇਹੀ ਆਦੇਸ਼ ਦਿੱਤਾ ਕਿ ਤੁਸੀਂ ਸ਼ਸਤਰ ਆਪਣੇ ਕੋਲ 24 ਘੰਟੇ ਰੱਖਣਾ ਹੈ, ਕਿਉਂਕਿ ਸਿੱਖ ਹਰ ਵੇਲੇ ਤਿਆਰ ਬਰ ਤਿਆਰ ਰਹਿੰਦਾ। ਅਤੇ ਉਹਨੇ ਸ਼ਸਤਰ ਸਿਰਫ ਜ਼ੁਲਮ ਦੇ ਖਿਲਾਫ ਜਾਂ ਆਪਣੇ ਬਚਾਅ ਕਰਨ ਲਈ ਚੱਕਣਾ ਹੈ। ਸ਼ਸਤਰ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਟਾਈਮ ਦੀ ਗੱਲ ਹੁੰਦੀ ਹੈ। ਉਸ ਟਾਈਮ ਤਲਵਾਰਾਂ ਅਤੇ ਨੇਜ਼ਿਆਂ ਦਾ ਜ਼ਮਾਨਾ ਸੀ, ਅੱਜ ਜ਼ਮਾਨਾ ਬੰਦੂਕਾਂ ਦਾ, ਅਤੇ ਬੰਦੂਕ ਰੱਖਣਾ ਕੋਈ ਗਲਤ ਗੱਲ ਨਹੀਂ ਹੈ। ਹੱਕ ਉਹਨਾਂ ਨੇ ਮੰਗਿਆ ਸੀਗਾ ਆਪਣੇ ਲਈ ਨਹੀਂ, ਨਾ ਹੀ ਸਿੱਖਾਂ ਲਈ, ਪੂਰੇ ਪੰਜਾਬ ਲਈ। ਅਤੇ ਉਹ ਮੰਗਾਂ ਜਿੱਥੇ ਤੱਕ ਮੈਨੂੰ ਲੱਗਦਾ ਬਿਲਕੁਲ ਜਾਇਜ਼ ਸੀਗੀਆਂ। ਤੁਹਾਨੂੰ, ਜੇ ਤੁਸੀਂ ਅਨੰਦਪੁਰ ਸਾਹਿਬ ਰੈਜ਼ੋਲਿਊਸ਼ਨ ਬਾਰੇ ਸੁਣਿਆ ਹੋਵੇ ਤਾਂ ਤੁਹਾਨੂੰ ਇਹਨਾਂ ਮੰਗਾਂ ਬਾਰੇ ਪਤਾ ਵੀ ਹੋਵੇਗਾ। ਜੇ ਨਹੀਂ ਪਤਾ ਤਾਂ ਤੁਸੀਂ ਇੱਕ YouTube 'ਤੇ ਵੀਡੀਓ ਦੇਖ ਸਕਦੇ ਹੋ, ਜਿਹਦੇ ਵਿੱਚ ਇੱਕ ਸਾਊਥ ਇੰਡੀਆ ਦੇ ਸਵਾਮੀ ਵਿਸ਼ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਮਿਲਣ ਜਾਂਦੇ ਆ ਦਰਬਾਰ ਸਾਹਿਬ, ਅਤੇ ਉੱਥੇ ਉਹਨਾਂ ਨਾਲ ਗੱਲਾਂ ਕਰਦੇ ਆ। ਅਤੇ ਉਹਨਾਂ ਵਿੱਚ ਇਹ ਵੀ ਦੱਸਿਆ, ਮੰਗਾਂ ਵੀ ਦੱਸੀਆਂ ਗਈਆਂ। ਅਤੇ ਇਹਨਾਂ ਮੰਗਾਂ ਨੂੰ ਪੂਰੀਆਂ ਕਰਨ ਲਈ ਮੇਰੇ ਖਿਆਲ ਨਾਲ ਸਰਕਾਰ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਸੀ, ਜਾਂ ਕੰਸੀਡਰ ਕਰਕੇ ਦੇਖ ਲੈਂਦੇ ਇੱਕ ਵਾਰੀ, ਜਦ ਕਿ ਉਹਨਾਂ ਨੇ ਕੁਛ ਨਹੀਂ ਕੀਤਾ। ਇਹੀ ਸਭ ਵਾਇਲੈਂਸ, ਜੋ ਹਿੰਸਾ ਪੰਜਾਬ ਵਿੱਚ ਚੱਲਿਆ, ਇਹੀ ਸਭ ਉਹਦਾ ਕਾਰਨ ਸੀ। ਜੋ ਧੱਕਾ ਹੁੰਦਾ ਸੀਗਾ, ਪੋਲੀਟੀਸ਼ੀਅਨ ਜੋ ਉਸ ਟਾਈਮ ਦੇ ਧੱਕਾ ਕਰਦੇ ਸੀਗੇ ਆਵਾਮ ਨਾਲ, ਉਹਨਾਂ ਦੇ ਖਿਲਾਫ ਆਵਾਜ਼ ਚੱਕੀ ਗਈ ਸੀ। ਅਤੇ ਉਸ ਵੇਲੇ
ਮੀਡੀਆ ਇਹਨਾਂ ਦੇ ਹੀ ਕਾਬੂ ਦੇ ਵਿੱਚ ਸੀ, ਸਰਕਾਰ ਦੇ। ਤਾਂ ਜੋ ਉਹਨਾਂ ਨੇ ਕਹਿਣਾ ਉਹੀ ਲਿਖਣਾ ਉਹਨਾਂ ਨੇ। ਇਸ ਕਰਕੇ ਇਹਨਾਂ ਸਾਰਿਆਂ ਨੂੰ ਅੱਤਵਾਦੀ ਬਣਾਇਆ ਗਿਆ, ਜੋ ਮੇਰੀ ਸੋਚ ਕਹਿੰਦੀ ਹੈ। ਇਤਿਹਾਸ ਗਵਾਹ ਹੈ ਕਿ ਜਿਹੜਾ ਵੀ ਰਾਜ ਦੇ ਨਸ਼ੇ ਵਿੱਚ ਡੁੱਬ ਕੇ ਲੋਕਾਂ ਨਾਲ ਧੱਕਾ ਕਰਦਾ ਹੈ, ਅਤਿਆਚਾਰ ਕਰਦਾ ਹੈ, ਉਹਨਾਂ ਦੇ ਖਿਲਾਫ ਜਿਹੜੇ ਵੀ ਬੰਦੇ ਉੱਠੇ ਆ, ਉਹਨਾਂ ਨੂੰ ਸਾਰਿਆਂ ਨੇ ਅੱਤਵਾਦੀ ਹੀ ਬੋਲਿਆ। ਤੁਸੀਂ ਭਗਤ ਸਿੰਘ ਦਾ ਐਗਜ਼ਾਮਪਲ ਲੈ ਲਓ, ਜਾਂ ਜਿੰਨੇ ਵੀ ਕ੍ਰਾਂਤੀਕਾਰੀ ਸੀ। ਅਸੀਂ ਬੜਕਾ ਮਾਰ ਦਿਆ ਬਈ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਸਾਡੇ ਦੇਸ਼ ਲਈ ਲੜਿਆ, ਬਹੁਤ ਵੱਡੀ ਗੱਲ ਹੋ ਗਈ। ਕਿ ਉਸ ਟਾਈਮ ਦੀ ਸਰਕਾਰ ਲਈ ਉਹ ਹੀਰੋ ਸੀ? ਹੀਰੋ ਸਾਡੇ ਲਈ ਸੀ ਕਿਉਂਕਿ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਸਾਡੇ ਆਵਾਮ ਲਈ ਲੜੇ। ਅੰਗਰੇਜ਼ਾਂ ਲਈ ਤਾਂ ਉਹ ਆਤੰਕਵਾਦੀ ਸੀ। ਇੱਦਾਂ ਹੀ ਗੌਰਮੈਂਟ ਦੇ ਖਿਲਾਫ ਜਿਹੜੇ ਬੰਦੇ ਉੱਠਦੇ ਨੇ, ਉਹਨਾਂ ਨੂੰ ਅੱਤਵਾਦੀ ਬੋਲ ਦਿੱਤਾ ਜਾਂਦਾ ਹੈ। ਬਾਗੀ ਅਤੇ ਅੱਤਵਾਦੀ 'ਚ ਬਹੁਤ ਫਰਕ ਹੁੰਦਾ ਹੈ, ਇਹ ਤੁਹਾਨੂੰ ਵੀ ਪਤਾ ਹੈ। ਹੱਕ ਲਈ ਲੜਨ ਵਾਲਾ ਬਾਗੀ ਕਹਿਲਾਂਦਾ, ਅਤੇ ਜਿਹੜਾ ਲੋਕਾਂ ਦਾ ਧੱਕੇ ਕਰਕੇ ਉਹਨਾਂ ਨੂੰ ਮਾਰਦਾ, ਜਿਵੇਂ ਅਜਮਲ ਕਸਾਬ ਜਿਹੜਾ 26/11 ਅਟੈਕ ਦੇ ਵਿੱਚ ਜਿਹੜਾ ਮੇਨ ਆਰੋਪੀ ਸੀ, ਉਹਨੂੰ ਅੱਤਵਾਦੀ ਕਿਹਾ ਜਾਂਦਾ ਹੈ। ਮੈਂ ਸਪਾਰਟੈਕਸ ਨਾਮ ਦਾ ਇੱਕ ਬੰਦਾ, ਉਹਦਾ ਇਤਿਹਾਸ ਵੀ ਦੇਖਿਆ। ਉਹ ਰੋਮ ਦੇ ਵਿੱਚ ਜਿਹੜੇ ਉਸ ਟਾਈਮ ਦੇ ਰਾਜੇ ਸੀਗੇ, ਉਹਨਾਂ ਦੇ ਖਿਲਾਫ ਆਪਣੀ ਆਵਾਜ਼ ਚੱਕੀ, ਉਹਨਾਂ ਦੇ ਖਿਲਾਫ ਲੜੇ, ਕਿਉਂਕਿ ਉਹ ਉਹਨਾਂ ਦੇ ਗੁਲਾਮ ਸੀ। ਉਹ ਗੁਲਾਮੀ ਦੇ ਜੰਜੀਰਾਂ ਨੂੰ ਤੋੜਨਾ ਚਾਹੁੰਦੇ ਸੀ। ਉਹੀ ਗੱਲ ਇੱਥੇ ਵੀ ਲਾਗੂ ਹੁੰਦੀ ਹੈ। ਸਪਾਰਟੈਕਸ ਜਿਹੜਾ ਸੀਗਾ, ਉਹ ਜਿਹੜੇ ਗੁਲਾਮ ਸੀਗੇ ਉਹਨਾਂ ਲਈ ਇੱਕ ਮਿਸਾਲ ਸੀਗੀ ਕਿ ਇਹਨੇ ਆਵਾਜ਼ ਚੱਕੀ, ਇਹ ਲੜਿਆ। ਪਰ ਜਿਹੜੇ ਰੋਮ ਦੇ ਬੰਦੇ ਸੀ, ਉਹਨਾਂ ਲਈ ਤਾਂ ਅੱਤਵਾਦੀ ਹੀ ਸੀ। ਇਹੀ ਕੁਛ ਚੱਲਦਾ ਆ ਰਿਹਾ ਹੈ, ਚੱਲਦਾ ਰਹੂਗਾ। ਇਹ ਸਾਡੀ ਆਪਣੀ ਸੋਚ 'ਤੇ ਡਿਪੈਂਡ ਕਰਦਾ ਕਿ ਅਸੀਂ ਕੀ ਸੋਚਣਾ ਕੀ ਨਹੀਂ। ਦੂਜੀ ਗੱਲ ਇਹ ਆਉਂਦੀ ਹੈ ਕਿ ਉਹਨਾਂ ਨੇ ਪੰਜਾਬ ਦਾ ਮਾਹੌਲ ਖ਼ਰਾਬ ਕੀਤਾ ਸੀ ਜਾਂ ਨਹੀਂ। ਇਸ ਬਾਰੇ ਮੈਨੂੰ ਜੋ ਲੱਗਦਾ ਮੈਂ ਉਹ ਦੱਸ ਰਿਹਾ ਕਿ ਉਸ ਟਾਈਮ ਤੁਸੀਂ ਇਹ ਜਾਣਦੇ ਹੋਗੇ ਕਿ ਸੰਤ ਜਰਨੈਲ ਸਿੰਘ ਜੀ ਦੀ ਜੋ ਸਪੀਚ, ਜੋ ਭਾਸ਼ਣ ਉਹ ਦਿੰਦੇ ਸੀ, ਉਹ 'ਚ ਬਹੁਤ ਜੋਸ਼ ਅਤੇ ਕਹਿ ਲਓ ਕਿ ਪੰਜਾਬ ਦੇ ਖਾਸ ਕਰ ਜਿਹੜੇ ਯੂਥ ਹੈ, ਜਿਹੜੇ ਨੌਜਵਾਨ ਹੈ, ਉਹਨਾਂ ਦੇ ਵਿੱਚ ਇਹੋ ਜਿਹਾ ਜੋਸ਼ ਭਰ ਦਿੰਦਾ ਸੀ ਜਿਹੜਾ ਉਹਨਾਂ ਨੂੰ ਸ਼ਰਾਬ ਛੱਡਣ 'ਤੇ ਮਜਬੂਰ ਕਰ ਦਿੰਦਾ ਸੀ। ਪੰਜਾਬ ਦੇ ਯੂਥ ਸ਼ਰਾਬ ਨਸ਼ੇ ਛੱਡ ਕੇ ਅੰਮ੍ਰਿਤ ਛਕਣ ਲੱਗ ਗਏ, ਗੁਰਸਿੱਖ ਬਣਨ ਲੱਗ ਗਏ। ਇਸ ਚੀਜ਼ ਦਾ ਡਰ ਇੰਦਰਾ ਗਾਂਧੀ ਦੇ ਦਿਮਾਗ ਵਿੱਚ ਪੈ ਗਿਆ ਕਿ ਇਹ ਤਾਂ ਬਈ, ਜੋ ਮੈਨੂੰ ਲੱਗਦਾ ਹੈ ਕਿ ਇਹ ਤਾਂ ਚੜ੍ਹਦਾ ਜਾ ਰਿਹਾ ਉੱਪਰ, ਚੜ੍ਹਦੀ ਕਲਾ ਵਿੱਚ ਇਹਦੇ ਤਾਂ ਪਾਵਰ ਵੱਧਦੀ ਜਾ ਰਹੀ ਹੈ। ਸਾਡੇ ਗੁਰੂਆਂ ਦੇ ਟਾਈਮ ਵੀ ਮੁਗਲਾਂ 'ਤੇ ਪਹਾੜੀ ਰਾਜਪੂਤ ਜਿਹੜੇ ਸੀਗੇ, ਉਹਨਾਂ ਨੂੰ ਵੀ ਇਹ ਡਰ ਬੈਠਣ ਲੱਗਿਆ ਸੀ ਕਿ ਇਹਨਾਂ ਨੇ ਰਾਜ ਕਰਨਾ। ਜਦ ਕਿ ਕਿਸੇ ਸਿੱਖ ਨੇ ਕਦੀ ਰਾਜ ਵਾਸਤੇ ਤਲਵਾਰ ਨਹੀਂ ਚੱਕਿਆ, ਸਿਰਫ ਜ਼ੁਲਮ ਦੇ ਖਿਲਾਫ। ਉਹ ਗੱਲ ਅਲੱਗ ਹੈ। ਅੱਜ ਕੱਲ੍ਹ ਟਾਈਮ ਬਦਲ ਚੁੱਕਿਆ ਹੈ, ਬਹੁਤ ਕੁਛ ਬਦਲ ਚੁੱਕਿਆ ਹੈ, ਬਹੁਤ ਸਰਦਾਰ ਗਲਤ ਕੰਮ ਕਰ ਰਹੇ ਹੈ। ਪਰ ਜੋ ਮੈਨੂੰ ਸੰਤ ਜਰਨੈਲ ਸਿੰਘ ਜੀ ਬਾਰੇ ਲੱਗਦਾ ਇਹੀ ਹੈ ਕਿ ਉਹ ਸਿਰਫ ਜ਼ੁਲਮ ਦੇ ਖਿਲਾਫ ਉੱਠੇ ਸੀ ਜਾਂ ਹੱਕ ਲੈਣ ਲਈ ਉੱਠੇ ਸੀ। ਜਿਹੜੇ ਵੀ ਰਾਜਨੀਤੀ ਕਰਨ ਵਾਲੇ, ਧਰਮ ਦੇ ਨਾਂ 'ਤੇ ਰਾਜਨੀਤੀ ਕਰਦੇ, ਜਿਹੜੇ ਸਰਦਾਰਾਂ ਨਾਲ ਉਸ ਵੇਲੇ ਬਹੁਤ ਜ਼ੁਲਮ ਕੀਤੇ, ਹਿੰਦੂਆਂ ਨਾਲ ਵੀ ਜ਼ੁਲਮ ਹੋਏ। ਪਰ ਜੋ ਮੈਨੂੰ ਲੱਗਦਾ ਹੈ ਕਿ ਜੇ ਸਪੋਜ਼ ਕਰ ਲਈਏ, ਕਈ ਕਹਿੰਦੇ ਆ ਕਿ ਉਹ ਸੰਤ ਜਰਨੈਲ ਸਿੰਘ ਜੀ ਦੇ ਜੱਥਿਆਂ ਦਾ ਕੰਮ ਹੀ ਨਹੀਂ ਹੈ। ਹੋ ਸਕਦਾ ਹੈ, ਕਿਉਂਕਿ ਕੁਛ ਤੁਸੀਂ ਗਲਤ ਕੰਮ ਕਰ ਲਓ ਅਤੇ ਕਿਸੇ ਹੋਰ ਬੰਦਿਆਂ ਨਾਂ ਲੈ ਲਓ, ਇੱਦਾਂ ਵੀ ਹੋਇਆ ਹੈ। ਹੋ ਸਕਦਾ ਉਹਨਾਂ ਦੇ ਜੱਥੇ ਦੇ ਵਿੱਚੋਂ ਕਿਸੇ ਨੇ ਗਲਤ ਕੰਮ ਕੀਤੇ ਵੀ ਹੋਣ, ਪਰ ਇਹਦਾ ਇਹ ਮਤਲਬ ਨਹੀਂ ਕਿ ਸੰਤ ਜਰਨੈਲ ਸਿੰਘ ਜੀ ਵੀ ਗਲਤ ਹੋ ਗਏ। ਮੈਂ ਉਹਨਾਂ ਦੀ ਸਿਫਤ ਇਸ ਲਈ ਕਰ ਰਿਹਾ ਕਿਉਂਕਿ ਵੱਡੇ ਸ਼ਖਸੀਅਤਾਂ ਨੇ ਉਹਨਾਂ ਦੀ ਗੱਲਾਂ ਕੀਤੀਆਂ ਇੰਟਰਵਿਊ 'ਚ ਆਪਣੇ। ਡਾਕਟਰ ਸੁਬਰਮਨੀਅਨ ਸਵਾਮੀ ਦਾ ਨਾਂ ਸੁਣਿਆ ਹੋਗਾ ਤੁਸੀਂ। ਉਹ ਬੰਦਾ ਮੈਨੂੰ ਚੰਗਾ ਵੀ ਲੱਗਦਾ, ਮਾੜਾ ਵੀ ਲੱਗਦਾ। ਉਹ ਬਹੁਤ ਕੱਟੜ ਹੈ, ਇਹ ਚੀਜ਼ ਮੈਨੂੰ ਉਹਦੀ ਪਸੰਦ ਨਹੀਂ। ਪਰ ਉਹ ਬਿਨਾਂ ਡਰੇ ਸਭ ਕੁਝ ਬੋਲਦਾ, ਮੈਨੂੰ ਇਹ ਚੀਜ਼ ਉਹਦੀ ਬਹੁਤ ਵਧੀਆ ਲੱਗਦੀ ਹੈ। ਲਈ ਪੋਲੀਟੀਕਲ ਐਡਵਾਂਟੇਜ ਲਈ ਉਹ ਗੱਲ ਨਹੀਂ ਕਰਦਾ ਕਦੀ। ਜੋ ਕਰਦਾ ਸਿੱਧਾ ਹੀ ਕਰਦਾ, ਜੋ ਮੰਨਦਾ ਉਹ ਸਿੱਧਾ ਹੀ ਬੋਲਦਾ। ਅਤੇ ਉਹਨਾਂ ਦੀ ਮੈਂ ਵੀਡੀਓ ਦੇਖੀ ਹੈ, ਇੰਟਰਵਿਊ ਦੇਖੀ ਹੈ
ਡੇਢ ਘੰਟੇ ਦੀ ਸੰਤ ਜਰਨੈਲ ਸਿੰਘ ਬਾਰੇ ਐਕਸਕਲੂਸਿਵ ਵੀਡੀਓ ਉਹਨਾਂ ਦੀ YouTube ਤੇ ਤੁਸੀਂ ਦੇਖ ਸਕਦੇ ਹੋ। ਜਦੋਂ ਇੱਕ ਪੋਲੀਟੀਸ਼ੀਅਨ ਜੋ ਕਿ ਬਹੁਤ ਆਪਣੇ ਧਰਮ ਦਾ ਬਹੁਤ ਕੱਟੜ ਹੋਵੇ, ਇੱਕ ਕੱਟੜ ਹਿੰਦੂ ਸੰਤ ਜਰਨੈਲ ਸਿੰਘ ਜੀ ਤਾਰੀਫ ਕਰ ਸਕਦਾ ਹੈ, ਸਿਫਤ ਕਰ ਸਕਦਾ ਹੈ ਬਿਨਾਂ ਕਿਸੇ ਤੋਂ ਡਰੇ। ਇਹ ਵੀ ਡਰ ਨਹੀਂ ਕਿ ਮੈਂ ਇੱਕ ਕੰਟਰੋਵਰਸ਼ੀਅਲ ਬੰਦੇ ਦੀ ਸਿਫਤ ਕਰ ਰਿਹਾ ਜਿਹਨੂੰ ਅੱਧੀ ਦੁਨੀਆ ਅੱਤਵਾਦੀ ਮੰਨਦੀ ਆ। ਕੋਈ ਡਰ ਨਹੀਂ, ਉਹਨੂੰ ਸਿੱਧਾ ਸਿੱਧਾ ਸਾਫ਼ ਜੋ ਉਹਨੇ ਦੇਖਿਆ, ਜੋ ਉਹਨੇ ਗੱਲਾਂ ਕੀਤੀਆਂ ਸਭ ਦੱਸੀਆਂ ਉਹਨੇ। ਅਤੇ ਉਸ ਵੀਡੀਓ ਤੋਂ ਇਹ ਪਤਾ ਲੱਗਦਾ ਹੈ ਕਿ ਸੰਤ ਜਰਨੈਲ ਸਿੰਘ ਜੀ ਇੱਕ ਠੰਡੇ ਬੰਦੇ ਸੀਗੇ, ਮਤਲਬ ਜਿੰਨਾ ਉਹਨਾਂ ਨੂੰ ਗਰਮ ਦਿਖਾਇਆ ਜਾਂਦਾ ਉਨੇ ਹੈ ਨਹੀਂ ਸੀ ਉਹ। ਅਤੇ ਆਪਣੇ ਹੱਕ ਲਈ ਲੜਦੇ ਸੀ, ਨਾਲੇ ਸਿੱਧੀ ਲੜਾਈ ਉਹਨਾਂ ਦੀ ਸਰਕਾਰ ਨਾਲ ਸੀ, ਆਵਾਮ ਨਾਲ ਬਿਲਕੁਲ ਲੜਾਈ ਨਹੀਂ ਸੀ। ਉਹਨਾਂ ਨੇ ਹਿੰਦੂ ਬੰਦਿਆਂ ਦਾ ਵੀ ਕਲਿਆਣ ਕੀਤਾ। ਜਿਵੇਂ ਕਿਸੇ ਹਿੰਦੂ ਭੈਣ ਹੈ ਭਾਈ ਨਾਲ ਅਤਿਆਚਾਰ ਹੁੰਦਾ ਸੀ, ਸੰਤ ਜਰਨੈਲ ਸਿੰਘ ਕੋਲ ਹੀ ਮਦਦ ਲੈਣ ਆਉਂਦੇ ਸੀ। ਅਤੇ ਜਿਹੜੇ ਕਹਿੰਦੇ ਆ ਕਿ ਉਹ ਬਹੁਤ ਕੱਟੜ ਸੀ, ਹਿੰਦੂਆਂ ਦੇ ਖਿਲਾਫ ਸੀ, ਤੁਸੀਂ ਲੋਕਾਂ ਦੀ ਗੱਲਾਂ ਨਾ ਮੰਨੋ, ਉਹਨਾਂ ਦੀ ਸਪੀਚ ਸੁਣੋ, ਉਹਨਾਂ ਦੇ ਵਿਊਜ਼ ਸੁਣੋ, ਅਤੇ ਹੋਰ ਜਿਹੜੇ ਉਹਨਾਂ ਨਾਲ ਗੱਲਾਂ ਕਰਨ ਜਾਂਦੇ ਸੀ ਜਾਂ ਹੋਰ ਜਿਨ੍ਹਾਂ ਨੇ ਉਹਨਾਂ ਦੇ ਬਾਰੇ ਗੱਲਾਂ ਕੀਤੀਆਂ ਉਹ ਸੁਣੋ। ਲੋਕਾਂ ਦੀ ਗੱਲਾਂ 'ਚ ਨਾ ਆਓ ਅਤੇ ਆਪ ਐਨਾਲਾਈਜ਼ ਕਰੋ। ਸ਼ਾਇਦ ਮੈਂ ਗਲਤ ਹੋ ਸਕਦਾ, ਪਰ ਮੈਂ ਤਾਂ ਬਸ ਇੱਕ ਮੈਸੇਜ ਦੇ ਰਿਹਾ ਤੁਹਾਨੂੰ ਕਿ ਆਪਣਾ ਦਿਮਾਗ ਲਾਓ ਬਸ। ਇੱਕ ਸੰਤਾਂ ਦੀ ਵੀਡੀਓ YouTube 'ਤੇ ਕਿਸੇ ਨੇ ਪਾਈ ਹੋਈ ਹੈ ਕਿ ਉਸ 'ਚ ਸੰਤ ਜਰਨੈਲ ਸਿੰਘ ਜੀ ਬੋਲਦੇ ਹੈ ਕਿ ਮੈਂ 5000 ਹਿੰਦੂ ਵੱਢਾਂਗਾ, ਇੱਦਾਂ ਦੀ ਇੱਕ ਵੀਡੀਓ ਹੈ। ਕਿਰਪਾ ਕਰਕੇ ਉਸ ਵੀਡੀਓ ਨੂੰ ਨਾ ਸੁਣੋ, ਕਿਉਂਕਿ ਉਹ ਇੱਕ ਛੋਟਾ ਜਿਹਾ ਪਾਰਟ ਹੈ ਇੱਕ ਵੱਡੇ ਵੀਡੀਓ ਦਾ, ਪੂਰੀ ਸਪੀਚ ਦਾ। ਜੇ ਤੁਸੀਂ ਉਸ ਪੂਰੀ ਸਪੀਚ ਨੂੰ ਸੁਣੋਗੇ ਤਾਂ ਉਸ ਵਿੱਚ ਤੁਹਾਨੂੰ ਪਤਾ ਲੱਗੂਗਾ ਸੰਤਾਂ ਨੇ ਹਿੰਦੂ ਸ਼ਬਦ ਦਾ ਵਰਤੋਂ ਕਿਉਂ ਕੀਤੀ ਹੈ ਉਹਦੇ ਵਿੱਚ। ਇਹੀ ਗੱਲ ਹੈ, ਤੁਸੀਂ ਚੰਗੀ ਤਰ੍ਹਾਂ ਐਨਾਲਾਈਜ਼ ਕਰੋ ਹਰ ਚੀਜ਼। ਇਹ ਨਹੀਂ ਕਿ ਬਸ ਇੱਕ ਮਾੜੀ ਜਿਹੀ ਕਲਿੱਪ ਸੁਣ ਲਈ। ਜਿਵੇਂ ਮੈਂ ਪਹਿਲਾਂ ਕਿਹਾ, ਮੀਡੀਆ ਰਾਹੀਂ ਲੋਕਾਂ ਨੂੰ ਬੇਵਕੂਫ ਬਣਾਉਣਾ ਕੋਈ ਵੱਡੀ ਗੱਲ ਨਹੀਂ। ਕੱਲ੍ਹ ਨੂੰ ਕੀ ਪਤਾ ਮੇਰੀ ਵੀਡੀਓ 'ਚ ਕੋਈ ਚੱਕ ਕੇ ਛੋਟਾ ਜਿਹਾ ਪਾਰਟ ਜੋ ਕਿ ਮਿਸਲੀਡਿੰਗ ਹੋਵੇ ਉਹਨੂੰ ਹੀ ਸੁਣਾ ਕੇ ਕਹਿ ਦੇ ਇਹ ਦੇਖੋ ਇੱਕ ਹੋਰ ਅੱਤਵਾਦੀ ਆ ਗਿਆ, ਕੀ ਪਤਾ ਮੇਰੇ ਪਿੱਛੇ ਪੁਲਿਸ ਪਾ ਦੇਵੇ। ਤਾਂ ਇਹੀ ਗੱਲ ਹੈ ਕਿ ਚੰਗੀ ਤਰ੍ਹਾਂ ਤੁਸੀਂ ਸਾਰੇ ਚੀਜ਼ਾਂ ਐਨਾਲਾਈਜ਼ ਕਰੋ, ਫਿਰ ਕਿਸੇ ਡਿਸੀਜਨ ਨੂੰ ਲਓ। ਹੁਣ ਰਹੀ ਗੱਲ ਆਪਰੇਸ਼ਨ ਬਲੂ ਸਟਾਰ ਦੀ, ਜੋ ਕਿ ਇੰਦਰਾ ਗਾਂਧੀ ਦੇ ਆਦੇਸ਼ਾਂ 'ਤੇ ਇੱਕ ਆਪਰੇਸ਼ਨ ਹੋਇਆ ਜਿਹਦੇ ਵਿੱਚ ਹਰਿਮੰਦਰ ਸਾਹਿਬ 'ਤੇ ਅਟੈਕ ਕੀਤਾ ਗਿਆ, ਅਕਾਲ ਤਖਤ ਨੂੰ ਢਹਿ ਢੇਰੀ ਕਰਤਾ, ਪੰਜਾਬ 'ਚ ਹੋਰ ਗੁਰਦੁਆਰਿਆਂ 'ਤੇ ਵੀ ਹਮਲਾ ਹੋਇਆ ਗਿਆ। ਕਈ ਲੋਕ ਕਹਿੰਦੇ ਇਹ ਸਭ ਸਹੀ ਹੋਇਆ, ਬਹੁਤ ਲੋਕ ਮੈਂ ਵੀ ਉਹਨਾਂ ਵਿੱਚੋਂ ਹਾਂ, ਕਹਿੰਦੇ ਆ ਕਿ ਗਲਤ ਹੋਇਆ। ਅਤੇ ਕਿਉਂ ਗਲਤ ਹੋਇਆ ਮੈਂ ਆਪਣੇ ਵਿਊਜ਼ ਰੱਖਾਂਗਾ ਤੁਹਾਡੇ ਅੱਗੇ। ਪਹਿਲੀ ਗੱਲ ਤਾਂ ਇਹ ਕਿ ਇਹ ਆਪਰੇਸ਼ਨ ਨਾਲ ਇੱਕ ਹੋਰ ਗੱਲ ਹੈ, ਇਹ ਆਪਰੇਸ਼ਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਦਿਨਾਂ ਵਿੱਚ ਹੋਇਆ ਸੀ, ਜਿਸ ਦੌਰਾਨ ਬਹੁਤ ਸਾਰੀ ਸੰਗਤ ਗੁਰਦੁਆਰਿਆਂ ਨੂੰ ਦਰਸ਼ਨ ਦੇਣ ਜਾਂਦੀਆਂ ਅਤੇ ਇਸ ਆਪਰੇਸ਼ਨ ਵਿੱਚ ਉਹ ਵੀ ਮਾਰੇ ਗਏ ਸੀ। ਜੇ ਤੁਸੀਂ ਪੜ੍ਹੋਗੇ ਹਿਸਟਰੀ ਬਾਰੇ, ਇੰਦਰਾ ਗਾਂਧੀ ਨੇ ਇਹ ਠਾਣ ਲਈ ਸੀ ਕਿ ਉਹਨੇ ਸੰਤ ਜਰਨੈਲ ਸਿੰਘ ਜੀ ਨੂੰ ਖ਼ਤਮ ਕਰਨਾ ਹੀ ਕਰਨਾ, ਅਤੇ ਉਹ ਕੁਛ ਵੀ ਕਰ ਸਕਦੀ ਉਹਦੇ ਲਈ। ਤਾਂ ਤੁਸੀਂ ਹਿਸਾਬ ਲਾ ਲਓ, ਇੱਕ ਬੰਦਾ ਜੋ ਆਪਣੇ ਰਾਜ ਦੇ, ਆਪਣੇ ਤਾਕਤ ਦੇ ਨਸ਼ੇ ਦੇ ਵਿੱਚ ਉਹ ਕੁਛ ਵੀ ਕਰ ਸਕਦਾ, ਕਿਸੇ ਵੀ ਹੱਦ ਤੱਕ ਜਾ ਸਕਦਾ। ਅਤੇ ਸਿੱਖ ਇਤਿਹਾਸ ਦੇ ਪੰਨਿਆਂ 'ਚ ਵੀ ਦੇਖ ਲਓ, ਜਿਹੜੇ ਇਹੋ ਜਿਹੇ ਜ਼ੁਲਮ ਕੀਤੇ ਆ ਉਹਨੂੰ ਗੱਡੀ ਚਾੜ ਦਿੱਤਾ ਗਿਆ ਸੀ। ਇਹ ਸਵਾਲ ਉਹਨਾਂ ਸਾਰਿਆਂ ਲਈ ਆ ਜਿਹੜੇ ਆਪਰੇਸ਼ਨ ਬਲੂ ਸਟਾਰ ਨੂੰ ਸਹੀ ਮੰਨਦੇ ਆ ਕਿ ਉਹ ਸਹੀ ਹੋਇਆ। ਮੇਜਰ ਜਨਰਲ ਸ਼ਵੇਕ ਸਿੰਘ ਨਾਮ ਦਾ ਆਰਮੀ ਅਫਸਰ, ਉਸ ਵੇਲੇ ਤੱਕ ਤਾਂ 84 ਦੇ ਟਾਈਮ ਤੱਕ ਤਾਂ ਉਹ ਰਿਟਾਇਰ ਹੋ ਗਏ ਸੀ। ਉਹਨਾਂ ਨੇ ਇੰਡੀਅਨ ਆਰਮੀ 'ਚ ਰਹਿੰਦੇ ਚੰਗੀ ਤਰ੍ਹਾਂ ਆਪਣਾ ਯੋਗਦਾਨ ਦਿੱਤਾ, ਸੇਵਾ ਕੀਤੀ। PVSM ਪਰਮ ਵਿਸ਼ਿਸ਼ਟ ਸੇਵਾ ਮੈਡਲ, ਅਤੀ ਵਿਸ਼ਿਸ਼ਟ ਸੇਵਾ ਮੈਡਲ ਉਹਨਾਂ ਨੂੰ ਦਿੱਤਾ ਗਿਆ। ਬੰਗਲਾਦੇਸ਼ ਵਾਰ ਦੇ ਵਿੱਚ, ਬੰਗਲਾਦੇਸ਼ ਦੀ ਜੰਗ ਦੇ ਵਿੱਚ ਉਹਨਾਂ ਨੂੰ ਮਿਲਿਆ। ਅਤੇ ਇਹੋ ਜਿਹਾ ਬੰਦਾ ਜਿਹਨੇ ਆਪਣੇ ਦੇਸ਼ ਦੀ ਇੰਨੀ ਸੇਵਾ ਕੀਤੀ ਹੋਵੇ ਆਰਮੀ ਦੇ ਵਿੱਚ ਰਹਿ ਕੇ, ਉਹ ਭਲਾ ਸੰਤ ਜਰਨੈਲ ਸਿੰਘ ਜੀ ਪਿੰਡਰਾਂ ਵਾਲੇ ਨਾਲ ਕਿਉਂ ਰਲੂਗਾ, ਕਿਉਂ ਉਹਨਾਂ ਦੀ ਮਦਦ ਕਰੂਗਾ? ਜ਼ਾਹਿਰ ਜੀ ਗੱਲ ਹੈ, ਜਿੱਥੇ ਤੱਕ ਮੇਰੀ ਸੋਚ ਕਹਿੰਦੀ ਹੈ ਕੁਛ ਗਲਤ ਹੋਇਆ ਹੋਊਗਾ ਉਹਨਾਂ ਨਾਲ, ਤਾਂ ਹੀ ਉਹਨਾਂ ਦੇ ਨਾਲ ਹੋਇਆ।
ਤਾਂ ਹੀ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦਿੱਤਾ। ਇੱਕ ਹੋਰ ਗੱਲ ਇੱਥੇ ਮੈਂ ਕਹਿਣਾ ਚਾਹੂੰਗਾ ਕਿ ਪਹਿਲੀ ਆਪਰੇਸ਼ਨ ਬਲੂ ਸਟਾਰ ਜੋ ਪਹਿਲੀ ਵਾਰ ਜਿਹਨੂੰ ਕਰਨ ਨੂੰ ਕਿਹਾ, ਉਹਨਾਂ ਦਾ ਨਾਮ ਹੈ ਲੈਫਟੀਨੈਂਟ ਜਨਰਲ SK ਸਿਨਹਾ। ਉਹਨਾਂ ਨੇ ਕਿਹਾ ਸੀ ਹਾਂ ਮੈਂ ਆਪਰੇਸ਼ਨ ਕਰੂੰਗਾ। ਤੁਸੀਂ YouTube 'ਤੇ ਉਹਨਾਂ ਦੇ ਇੰਟਰਵਿਊ ਦੇਖ ਸਕਦੇ ਹੋ। SK ਸਿਨਹਾ ਨਾਮ ਤੋਂ ਸਰਚ ਕਰੋ YouTube 'ਤੇ, ਤੁਹਾਨੂੰ ਵੀਡੀਓਜ਼ ਮਿਲਣਗੀਆਂ ਉਹਨਾਂ ਦੀ। ਆਪਰੇਸ਼ਨ ਬਲੂ ਸਟਾਰ ਵੀ ਲਿਖ ਦਿਓ ਨਾਲ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਤਰੀਕੇ ਨਾਲ ਕਰਾਂਗਾ, ਮੈਂ ਕਿਉਂਕਿ ਇਹ ਇੱਕ ਧਾਰਮਿਕ ਸਥਾਨ ਹੈ ਅਤੇ ਸਾਡੀ ਫੌਜ ਵਿੱਚ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਇਹੋ ਜਿਹਾ ਕੋਈ ਕਦਮ ਨਹੀਂ ਚੱਕਾਂਗਾ ਜਿਹਦੇ ਨਾਲ ਸਿੱਖ ਅਤੇ ਹਿੰਦੂ ਦੇ ਵਿੱਚ ਫੁੱਟ ਪਵੇ। ਜਦੋਂ ਉਹਨਾਂ ਨੇ ਇਹ ਗੱਲ ਇੰਦਰਾ ਗਾਂਧੀ ਦੇ ਅੱਗੇ ਰੱਖੀ ਕਿ ਆਪਰੇਸ਼ਨ ਬਲੂ ਸਟਾਰ ਜੋ ਹੋਊਗਾ, ਜੋ ਵੀ ਆਪਰੇਸ਼ਨ ਹੋਊਗਾ ਮੈਂ ਆਪਣੇ ਤਰੀਕੇ ਨਾਲ ਕਰੂੰਗਾ, ਤਾਂ ਉਹਨਾਂ ਨੂੰ ਇਸ ਚੀਜ਼ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਨਹੀਂ, ਤੁਸੀਂ ਆਪਣੇ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ, ਤੁਸੀਂ ਆਪਣੇ ਕੋਈ ਵਿਊਜ਼ ਨਹੀਂ ਰੱਖੋਗੇ ਕਿ ਤੁਸੀਂ ਕਿਵੇਂ ਕਰੋਗੇ ਇਸ ਆਪਰੇਸ਼ਨ ਨੂੰ। ਤੇ ਫਿਰ ਬਾਅਦ ਵਿੱਚ ਉਹਨਾਂ ਨੇ ਆਪਣੇ ਇਸਤੀਫਾ ਵੀ ਦੇ ਦਿੱਤਾ ਸੀ। ਤੇ ਰਹੀ ਗੱਲ ਇੰਡੀਆ ਦੀ, ਮੈਂ ਇੰਡੀਆ ਨੂੰ ਨਫ਼ਰਤ ਨਹੀਂ ਕਰਦਾ, ਕਿਉਂਕਿ ਇੰਡੀਆ ਸਿਰਫ ਸਰਕਾਰ ਨਹੀਂ ਹੈ, ਦੇਸ਼ ਦੀ ਆਵਾਮ ਵੀ ਹੈਗੀ ਹੈ। ਪਸ਼ੂ ਪੰਛੀਆਂ ਦਰਖਤ ਸਭ ਕੁਝ ਦੇਸ਼ ਦੇ ਵਿੱਚ ਹੈਗੇ ਨੇ। ਇਹ ਮੈਂ ਗੱਲ ਪਿਛਲੀ ਵੀਡੀਓ 'ਚ ਵੀ ਬੋਲੀ ਸੀ, ਜੋ ਕਿ ਮੈਂ ਭਗਤ ਸਿੰਘ ਦੀ ਸ਼ਹੀਦੀ ਦਿਵਸ 'ਤੇ ਬਣਾਈ ਸੀਗੀ ਵੀਡੀਓ। ਅਤੇ ਦੇਸ਼ ਭਗਤੀ ਦੀ ਵੀ ਆਪਣੀ ਡੈਫੀਨੇਸ਼ਨ ਦੱਸੀ ਸੀ ਉਸ 'ਚ। ਅਤੇ ਦੇਸ਼ ਭਗਤੀ ਇਹੀ ਨਹੀਂ ਕਿ ਉਹ ਮਤਲਬ ਦੇਸ਼ ਦੀ ਸੇਵਾ ਕੀਤੀ, ਦੇਸ਼ ਦੀ ਆਵਾਮ ਦੀ ਸੇਵਾ ਦੇਸ਼ ਭਗਤੀ ਹੈ। ਅਤੇ ਜੇ ਇਹ ਲਕੀਰਾਂ ਜਿਹੜੀਆਂ ਖਿੱਚੀਆਂ ਗਈਆਂ ਦੇਸ਼ ਬਣਾਉਣ ਲਈ, ਇਹ ਨਾ ਹੋਵੇ ਤਾਂ ਸਾਡੇ ਅਤੇ ਦੂਜਿਆਂ 'ਚ ਕੋਈ ਫਰਕ ਨਹੀਂ। ਸਾਰੇ ਇਨਸਾਨ ਆ, ਇਨਸਾਨ ਹੀ ਇਨਸਾਨ ਦੇ ਕੰਮ ਆਊਗਾ। ਇਹ ਧਰਮਾਂ ਦਾ ਖਹਿੜਾ ਛੱਡੋ। ਸੰਤ ਜਰਨੈਲ ਸਿੰਘ ਜੀ ਵੀ ਕਿਸੇ ਵੀ ਧਰਮ ਖਿਲਾਫ ਕੁਛ ਨਹੀਂ ਬੋਲਦੇ ਸੀ, ਕਿਸੇ ਨੂੰ ਨਫ਼ਰਤ ਨਹੀਂ ਕਰਦੇ ਸੀ। ਤੁਸੀਂ ਭਾਵੇਂ ਉਹਦੀ ਸਪੀਚ ਸੁਣ ਲਓ, ਜੇ ਮੇਰੇ 'ਤੇ ਨਹੀਂ ਯਕੀਨ। ਸਾਰਿਆਂ ਨਾਲ ਇੱਕੋ ਜਿਹਾ ਵਰਤਾਵ ਕਰਦੇ ਸੀ, ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੰਦੇ ਸੀ। ਜਿੱਥੇ ਜਿੱਥੇ ਗਲਤ ਬੋਲਦੇ ਸੀ ਉੱਥੇ ਮਾफ़ੀ ਵੀ ਮੰਗੀ ਉਹਨਾਂ ਨੇ, ਮੈਂ ਵੀਡੀਓ 'ਚ ਆਪ ਸੁਣੀ ਆ। ਬਾਕੀ ਹੁਣ ਇੱਕ ਆਖਰੀ ਮੁੱਦਾ ਹੈ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਸ 'ਤੇ ਬਹਿਸਬਾਜ਼ੀ ਹੁੰਦੀ ਹੈ, ਖਾਲਿਸਤਾਨ ਦਾ ਮੁੱਦਾ। ਕਿ ਲੋਕ ਕਹਿੰਦੇ ਸਾਨੂੰ ਇੱਕ ਅਲੱਗ ਦੇਸ਼ ਚਾਹੀਦਾ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਮੈਂ ਆਪਣਾ ਪਰਸਨਲ ਵਿਊ ਰੱਖਾਂ ਤਾਂ ਮੈਂ ਖਾਲਿਸਤਾਨ ਨਹੀਂ ਮੰਗਦਾ, ਖਾਲਿਸਤਾਨ ਅਲੱਗ ਦੇਸ਼ ਨਹੀਂ ਮੰਗਦਾ। ਹਾਂ, ਜੇ ਖਾਲਿਸਤਾਨ ਦਾ ਅਸਲੀ ਮਤਲਬ ਦੇਖੀਏ, ਜੋ ਕਿ ਬਣਦਾ ਹੈ ਦੋ ਲਫ਼ਜ਼ਾਂ ਤੋਂ, ਖਾਲਸ ਅਤੇ ਸਥਾਨ। ਇੰਗਲਿਸ਼ ਦੇ ਵਿੱਚ ਕਹਿੰਦੇ ਪਿਓਰ ਲੈਂਡ। ਮੇਰਾ ਬਸ ਚੱਲੇ ਤਾਂ ਪੰਜਾਬ ਦੇ ਵਿੱਚ ਹੀ ਖਾਲਿਸਤਾਨ ਬਣਨਾ ਚਾਹੀਦਾ। ਕਹਿਣ ਦਾ ਭਾਵ ਪੰਜਾਬ ਹੀ ਇੰਨਾ ਪਿਓਰ ਲੈਂਡ ਬਣ ਜਾਵੇ ਜਿੱਥੇ ਲੋਕ ਇੱਕ ਦੂਜੇ ਦੀ ਮਦਦ ਕਰਨ, ਧਰਮ ਦੇ ਨਾਂ 'ਤੇ ਲੜਾਈਆਂ ਨਾ ਕਰਨ। ਚਿੱਟਾ ਜਿਹੜਾ ਸਭ ਤੋਂ ਵੱਡਾ ਇਸ਼ੂ ਹੈ ਅੱਜ ਕੱਲ੍ਹ ਪੰਜਾਬ ਵਿੱਚ, ਉਹਨੂੰ ਰੋਕਿਆ ਜਾਵੇ, ਉਹਦੇ ਖਿਲਾਫ ਆਵਾਜ਼ ਚੁੱਕੀ ਜਾਵੇ। ਭਰੂਣ ਹੱਤਿਆ, ਜਿੰਨੇ ਵੀ ਇਸ਼ੂਜ਼ ਹੈ, ਇਹ ਜਦ ਸਭ ਖਤਮ ਹੋ ਜਾਣਗੇ ਤਾਂ ਆਪੇ ਪੰਜਾਬ ਵਿੱਚ ਖਾਲਿਸਤਾਨ ਬਣੇਗਾ। ਮੇਰੇ ਹਿਸਾਬ ਨਾਲ ਤਾਂ ਸਾਰੀ ਦੁਨੀਆ ਹੀ ਖਾਲਿਸਤਾਨ ਹੋਣੀ ਚਾਹੀਦੀ ਹੈ। ਕਹਿਣ ਦਾ ਭਾਵ ਸਾਰੀ ਦੁਨੀਆ ਪਿਓਰ ਹੋਣੀ ਚਾਹੀਦੀ ਹੈ। ਪਰ ਉਹ ਤਾਂ ਚਲੋ ਮਾਲਿਕ ਦੀ ਖੇਡਾਂ ਉਹੀ ਜਾਣੇ, ਸਾਨੂੰ ਤਾਂ ਇੰਨੀ ਸੋਝੀ ਹੈ ਨਹੀਂ ਉਹਦੀ ਖੇਡਾਂ ਸਮਝਣ ਦੀ। ਬਾਕੀ ਮੈਂ ਇਸ ਵੀਡੀਓ 'ਚ ਬਹੁਤ ਕੋਈ ਗੱਲਾਂ ਕੀਤੀਆਂ, ਬਹੁਤ ਸਵਾਲ ਪੁੱਛੇ, ਜਿਨ੍ਹਾਂ ਦੇ ਜਵਾਬ ਮੈਨੂੰ ਹਜੇ ਵੀ ਨਹੀਂ ਮਿਲੇ। ਹੋ ਸਕਦਾ ਹੈ ਬਹੁਤ ਸਾਰਿਆਂ ਨੂੰ ਗੁੱਸਾ ਲੱਗਿਆ ਹੋਵੇ, ਉਹਨਾਂ ਤੋਂ ਮੈਂ ਮਾफ़ੀ ਮੰਗਦਾ। ਅਤੇ ਕਿਉਂਕਿ ਹਰ ਬੰਦੇ ਦੇ ਆਪਣੇ ਆਪਣੇ ਖਿਆਲ ਹੁੰਦੇ ਨੇ, ਆਪਣੇ ਆਪਣੇ ਸੋਚ ਹੁੰਦੀ ਹੈ। ਨਾਲੇ ਜਿਹੜੇ ਮੇਰੇ ਕੁਝ ਸਵਾਲ ਹੈ ਉਹਨਾਂ ਦਾ ਜੇ ਕਿਸੇ ਕੋਲ ਜਵਾਬ ਹੋਵੇ ਤਾਂ ਜ਼ਰੂਰ ਮੈਨੂੰ ਮੈਸੇਜ ਕਰਿਓ, ਮੇਲ ਕਰ ਦਿਓ ਜਾਂ ਕਮੈਂਟ ਕਰ ਦਿਓ ਥੱਲੇ, ਜਿਵੇਂ ਤੁਹਾਨੂੰ ਠੀਕ ਲੱਗੇ। ਬਾਕੀ ਵही ਇਨਸਾਨੀਅਤ 'ਚ ਵਿਸ਼ਵਾਸ ਰੱਖੋ। ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨ ਵੋ, ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ। ਭਾਵੇਂ ਪੱਗ ਬੰਨ੍ਹ ਲਈ, ਦਾੜਾ ਰੱਖ ਲਿਆ, ਇਨਸਾਨੀਅਤ ਨਹੀਂ ਭੁੱਲਣੀ ਚਾਹੀਦੀ, ਕਿਉਂਕਿ ਇਨਸਾਨੀਅਤ ਹੀ ਇਹੋ ਜਿਹੀ ਚੀਜ਼ ਹੈ ਜੋ ਸਾਨੂੰ ਸਾਰਿਆਂ ਨੂੰ ਜੋੜਦੀ ਹੈ। ਸਤਿ ਸ੍ਰੀ ਅਕਾਲ।